ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਪਤਾ ਨਹੀਂ ਕਿਉਂ ਐਕਸਾਈਟਮੈਂਟ ਜੀ ਵਾਲਾ ਦਿਨ ਆ, ਐਕਸਾਈਟਮੈਂਟ ਜੀ ਹੋ ਰਹੀ ਆ ਕਿਉਂਕਿ ਇੰਡੀਆ ਤੋਂ ਸਮਾਨ ਆਇਆ ਇੱਕ ਪੂਰਾ ਬੈਗ, ਤੇ ਅਸੀਂ ਸੋਚਦੇ ਸੀ ਕੁਰੀਅਰ ਕਰਾ ਲਾਂਗੇ। ਹਲੇ ਸਾਡੇ ਦੇ ਫਿਰ ਜਾਂ ਕੁਰੀਅਰ 'ਤੇ ਆਉਂਦਾ ਫਿਰ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਆਹ ਵੀ ਲੈ ਲਈਏ। ਮੈਕ ਨੂੰ ਕਾਫੀ ਆਈਡੀਆ ਹੈਗਾ ਇਹਦੇ ਵਿੱਚ ਕੀ ਆ, ਮੈਨੂੰ ਬਹੁਤ ਜ਼ਿਆਦਾ ਘੱਟ ਆਈਡੀਆ ਵੀ ਕੀ ਆ ਇਹਦੇ ਵਿੱਚ। ਮੇਰੀ ਇੱਕ ਚੀਜ਼ ਸੀ ਉਹ ਮੈਨੂੰ ਬਾਅਦ 'ਚੋਂ ਯਾਦ ਆਈ, ਮੈਂ ਉਹਨਾਂ ਨੂੰ ਦੱਸਣੀ ਭੁੱਲ ਗਿਆ, ਅਤੇ ਉਹ ਸੀਗੇ ਸ਼ੂਜ਼ ਮੇਰੇ, ਅਤੇ ਉਹ ਇੰਡੀਆ ਦੇ ਵਿੱਚ ਪਏ ਸੀਗੇ, ਔਡਰ ਕੀਤੇ ਸੀ। ਸੀਗਾ ਤਾਂ ਪਲਾਨ ਆਇਆ ਵੀ ਮੈਂ ਕੈਨੇਡਾ ਲੈ ਕੇ ਆਊਂਗਾ, ਬਟ ਉਹ ਮੇਰੇ ਆਉਣ ਤੋਂ ਬਾਅਦ ਘਰੇ ਡਿਲੀਵਰ ਹੋਏ, ਕੈਨੇਡਾ ਆਉਣ ਤੋਂ ਬਾਅਦ ਇੰਡੀਆ ਦੇ ਵਿੱਚ ਡਿਲੀਵਰ ਹੋਏ, ਅਤੇ ਉਹਦੇ ਕਰਕੇ ਇੰਡੀਆ ਹੀ ਰਹਿ ਗਏ, ਅਤੇ ਉਹ ਮੈਂ ਦੱਸਣੇ ਭੁੱਲ ਗਿਆ, ਅਤੇ ਉਹ ਫਿਰ ਆਈ ਨਹੀਂ ਹੈਗੇ। ਅਤੇ ਆਹ ਬੈਗ ਡਰਾਈਵਰ ਨੇ ਜਦੋਂ ਚੱਕ ਕੇ ਰੱਖਿਆ ਵੀਰੇ ਨੇ, ਉਹ ਵੀ ਕਹਿੰਦਾ ਵੀ ਆਹ ਤੁਹਾਡਾ ਬੈਗ ਭਾਰਾ ਵਾ, ਪਰ ਉਹਦਾ ਜੋਖਿਆ ਉਹ 23 ਕਿਲੋ ਸੀ, ਕਿਉਂਕਿ ਪਹਿਲਾਂ ਵੀ ਜੋਖਿਆ ਹੋਇਆ ਸੀਗਾ, ਉਹ ਕਿਉਂਕਿ ਸਿਰਫ ਡੈਂਸ ਹੋ ਗਿਆ ਉਹਦੇ ਕਰਕੇ ਉਹ ਲੱਗਦਾ ਸੀ, ਤੇ ਇੱਕੇ ਜਗ੍ਹਾ ਦੇ ਸਮਾਨ ਹੋ ਗਿਆ ਬੈਗ ਪਈ ਹੋਵੇ। ਚਿਪ ਚੁਪ ਜੇ ਟੁੱਟ ਜੇ ਤਾਂ ਬੈਲਟਾਂ ਨਾਲ ਵਧੀਆ ਰਹਿੰਦੀ ਆ, ਤਾਂ ਵੀ ਤਣੀਆਂ ਲੱਗੀਆਂ ਹੋਈਆਂ ਨੇ ਸਕੂਲ ਦੇ ਬੱਕਲ ਦੇ ਹੁੰਦੇ ਨੇ, ਚੱਲ ਪਏ ਪਹਿਲੀ ਵਾਰ ਜਦੋਂ ਲਿਆ ਸੀਗਾ। ਸਮੈਲ ਆਉਣ ਲੱਗ ਗਈ ਚੀਜ਼ ਦੀ, ਮੇਰੇ ਖਿਆਲ ਚ ਹਲਦੀ ਆ ਵਿੱਚ। ਸ਼ੱਕਰ ਡੱਬੇ ਦੇ ਵਿੱਚ ਕੁੜੀ ਜੀ ਪਾਈ ਹੁੰਦੀ ਆ, ਖਰਾਬ ਨਾ ਹੋਵੇ, ਸੋ ਉਹੀ ਚੀਜ਼ ਪਹਿਲਾਂ ਦੇਖ ਕੇ ਲੱਗਦਾ ਯਾਰ ਆ ਕੀ ਯਾਰ ਅਸੀਂ ਆ ਖਾ ਰਹੇ ਹਾਂ। ਹਾਂ ਉਹਨੂੰ ਦੇਖ ਕੇ ਪਹਿਲਾਂ ਬੰਦੇ ਦਾ ਮੂਡ ਜਿਹਾ ਆਫ ਹੋ ਜਾਂਦਾ। ਤੇ ਡੈਡੀ ਨੇ ਜਦੋਂ ਆਪਾਂ ਆਏ ਸੀ ਉਦੋਂ ਵੀ ਕਿਹਾ ਸੀ, ਡੈਡੀ ਨੇ ਮੈਨੂੰ ਲਿਸਟ ਬਣਾ ਕੇ ਦਿੱਤੀ ਸੀਗੀ ਕਿ ਮਸਾਲੇ ਤੇ ਵੀ ਹਲਦੀ ਉਰੋਂ ਲੈ ਕੇ ਜਾਈ, ਕਿਉਂਕਿ ਡੈਡੀ ਘਰੇ ਪਸਾਉਂਦੇ ਹੁੰਦੇ ਨੇ, ਤੇ ਪਰ ਉਹਦੇ ਜਗ੍ਹਾ ਹੀ ਨਹੀਂ ਸੀਗੀ। ਮੰਨੇ ਦਾ ਸਮਾਨ ਵੀ ਹੈ, ਮੰਨਾ ਸਾਡੇ ਗੁਆਂਢੀਆਂ ਦਾ ਮੁੰਡਾ, ਤੇ ਮੇਰੇ ਘਰ ਦਾ 5 ਕਿਲੋ ਸਮਾਨ ਉਹਦਾ ਇਹ ਸ਼ਾਇਦ। ਹਾਂ ਸੱਚ, ਸਾਡਾ ਸਮਾਨ ਉਹਦੇ ਬਾਨੇ ਨਾਲ ਹੀ ਆ ਗਿਆ। ਉਹਨੇ ਕਹਿੰਦੇ ਵੀ ਸਮਾਨ ਭੇਜਣਾ ਮਨੀ, ਉਹਨਾਂ ਦਾ ਪਤਾ ਨਹੀਂ ਫੁੱਲ ਸੀਗਾ, ਫਿਰ ਉਹ ਕਹਿੰਦੇ ਚਲੋ ਇੱਕ ਹੋਰ ਬੈਗ ਭੇਜ ਦਿੰਦੇ ਹਾਂ, ਜਗ੍ਹਾ ਤਾਂ ਸੀਗੀ ਨਾਲ। ਤੇ ਆ ਰਹੀ ਮੇਨ ਚੀਜ਼, ਇਹ ਸਾਡੇ ਸਮਾਨ ਕਰਕੇ ਘੱਟ ਆਈ, ਥੋੜੀ ਜਿਹੀ ਘੱਟ ਲੱਗਦੀ ਆ ਮੈਨੂੰ। ਭਾਜੀ ਆ ਕਹਿੰਦੀ ਆ ਜਾਂਦੇ ਵਿਆਹ ਦੇਖੇ ਯਾਰ, ਕਾਸ਼ ਮੈਂ ਇੰਡੀਆ ਹੁੰਦਾ, ਮੇਰਾ ਇੰਨਾ ਸੀਗਾ ਵਧੀਆ, ਕੋਈ ਫਾਇਦਾ ਨਹੀਂ ਸੀਗਾ, ਪਹਿਲਾਂ ਹੀ ਇੰਨਾ ਵਜੇ ਮਰ ਚੁੱਕਿਆ ਬੜਾ। ਇਹ ਭਾਜੀ ਲੱਡੂ, ਮਿੱਠੀਆਂ ਪਕੌੜੀਆਂ, ਖੁਰਮੇ ਤੇ ਸ਼ੱਕਰਵਾਰੇ, ਬੈਗ ਆ ਗਿਆ ਸੀ, ਮਤਲਬ ਕਿ ਡੈਡੀ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਤੇ ਦੇਖ ਲਾ ਤੇਰੀ ਮੰਮੀ ਨੇ ਮੈਨੂੰ ਜਮਾ ਹੀ ਨਹੀਂ ਦੱਸਿਆ ਹੈਗਾ। ਅਸੀਂ ਵੈਸੇ ਸ਼ਾਇਦ ਟੈਚ ਨਾ ਖੋਲਦੇ, ਪਰ ਹੁਣ ਸਾਡੇ ਜਿਹੜੇ ਗੁਆਂਢੀ ਦਾ ਮੁੰਡਾ ਮੰਨਾ, ਉਹਨੇ ਵੀ ਦਿਮਾਗ ਸਮਾਨ ਹੋਣਾ, ਉਹਨੇ ਮੰਗਾਉਣਾ ਸੀਗਾ। ਮੰਮੀ ਕਹਿੰਦੇ ਸੀਗੇ ਕਿ ਮਠਿਆਈ ਖਰਾਬ ਹੋ ਜਾਣੀ ਹੈਗੀ, ਲੱਡੂ ਹਨਾ ਕਿ ਇਹਨੂੰ ਕੱਢ ਗਿਆ, ਇਹ ਉਹ ਆ ਜੀ ਕੜੀ ਮੇਥੀ। ਅੱਛਾ ਹਰਦੀ ਹੈ ਯਾਰ, ਦੇਖ ਲਓ ਇੰਡੀਆ ਤੋਂ ਮੇਥੀ ਮੰਗਵਾਈ ਨਹੀਂ ਹੈਗੀ ਮੰਮੀ, ਕਿਉਂਕਿ ਮੰਮੀ ਰੱਖਦੇ ਹੁੰਦੇ ਆ ਨਾ ਸਟਾਕ ਇੱਕ ਰੱਖਦੀ ਆ ਆਪਣੀ, ਮੰਮੀ ਨੇ ਭੇਜ ਕੇ ਕੜੀ ਪੱਤਾ ਵੀ ਸਟਾਕ ਹੁੰਦਾ। ਜਦੋਂ ਆਪਾਂ ਆਏ ਸੀਗੇ ਨਾ ਉਦੋਂ ਆਪਾਂ ਮੰਮੀ ਨੂੰ ਹੱਸਦੇ ਸੀਗੇ ਵੀ ਮੰਮੀ ਉਰੇ ਵਾਲੀ ਵੀ ਮਹਿੰਗੀ ਸੀਗੀ, ਤੇ ਇਹਦੇ ਵਿੱਚ ਉਹ ਚੀਜ਼ ਭੇਜਿਆ ਡੈਡੀ ਨੇ ਜਿਹੜੀ ਅਸੀਂ ਹੈਰਾਨ ਹੋ ਗਏ ਦੇਖ ਕੇ। ਹੁਣ ਇਹ ਹੈਗੇ ਨੇ ਪੌਪਕੌਰਨ, ਬਹੁਤ ਇਹਨਾਂ ਦਾ ਹੀ ਕਿੰਨਾ ਵਜਨ ਹੈ ਪਤਾ ਡੈਡੀ ਨੇ ਕਿਉਂ ਭੇਜਦੇ, ਡੈਡੀਆਂ ਦੀ ਹੁਣ ਆਪਾਂ ਤਾਂ ਖਾਣੇ ਨਹੀਂ ਪਏ, ਖਰਾਬ ਹੋ ਜਾਣਾ। ਕਿਉਂਕਿ ਮੈਨੂੰ ਮੰਮੀ ਨੇ ਦੱਸਿਆ ਸੀਗਾ, ਕਹਿੰਦੇ ਮੈਂ ਵੀ ਕਹਿੰਦੇ ਤੇਰਾ ਪਿਓ ਵਜੇ ਨਹੀਂ ਹੈਗਾ, ਕਹਿੰਦੇ ਡੈਡੀ ਕਹਿੰਦੇ ਆ ਕਿ ਭੇਜਦੇ ਭੇਜਦੇ, ਜਦੋਂ ਮੈਂ ਆਪਾਂ ਆਏ ਆ ਨਾ ਉਦੋਂ ਵੀ ਡੈਡੀ ਨੇ ਮੈਨੂੰ ਕਿਹਾ ਸੀ ਕਹਿੰਦੇ ਲੈ ਕੇ ਜਾਇਓ, ਉੱਥੇ ਸਪੇਸ ਹੀ ਨਹੀਂ ਸੀ, ਇੱਕ ਆਪਾਂ ਖਾਂਦੇ ਵੀ ਘੱਟ ਹੀ ਆ ਨਾ, ਪੌਪਕੌਰਨ ਇੰਨੇ ਨੇ ਖਾਂਦੇ ਤਾਂ ਅਸੀਂ ਇੰਨੇ ਘੱਟਾ ਵੀ, ਅਸੀਂ ਕੱਚੇ ਮੱਕੀ ਦੇ ਦਿਹਾਣੇ ਲਿਆ ਸੁੱਕੇ ਹੋਏ ਮੱਕੀ ਦੇ ਦਾਣੇ ਰੱਖੇ ਹੋਏ ਲਿਆ ਕੇ, ਉਹ ਨਹੀਂ ਬਣਾਏ ਹੈਗੇ, ਇਹ ਅਸੀਂ ਡੈਡੀ ਇੰਡੀਆ ਆਉਣ ਤੱਕ ਰੱਖਣੇ ਹੈਗੇ, ਇੰਡੀਆ ਆਉਣ ਤੱਕ ਖਾਵਾਂਗੇ ਇਹਨਾਂ ਨੂੰ, ਫਿਰ ਆਹ ਕੀ ਆ ਧਿਆਨ ਨਾਲ ਹੀ ਕੱਢਿਓ, ਹਲਦੀ ਵੀ ਹੈ ਨਾ ਫਿਰ ਕਿਤੇ।
ਕਾਜੂ ਕਥਲੀ ਮੰਗਾਉਂਦੇ ਨੇ ਇੰਡੀਆ ਤੋਂ, ਕਥਲੀ ਬਾਲੂ ਸ਼ਾਹੀ ਆ ਇੰਡੀਆ ਤੋਂ ਸਮਾਨ ਹੁੰਦਾ ਓਦਾਂ ਦਾ ਮੰਗਾਉਂਦੇ ਨੇ ਹਰੇਕ ਦੀ ਆਪਣੀ ਪਸੰਦ ਪਿਛਲੀ ਬੇਸਮੈਂਟ ਕਹਿੰਦਾ ਸੀ ਕਿਸੇ ਮੇਰੇ ਫਰੈਂਡ ਨੂੰ ਚਾਹੀਦੀ ਸੀ, ਉਹਨੇ ਮੈਨੂੰ ਫੋਨ ਕੀਤਾ ਕੋਈ ਮੈਡੀਸਨ ਲੈ ਕੇ, ਮੈਂ ਨਾਲ ਦੇ, ਮੈਂ ਤਾਂ ਕਦੇ ਰੱਖੀ ਨਹੀਂ ਕਿ ਨਾਲ ਦੇ ਮੁੰਡੇ ਨੂੰ ਪੁੱਛਿਆ ਉਹਦੇ ਕੋਲ ਸਾਰੀ ਮਿਲਦੀ ਹੈ ਤੇ ਮੈਂ ਕਹਿੰਦੇ ਆਪਣੇ ਮੰਗਾਏ ਨੇ ਫੇਵਰਟ ਭਾਂਡੇ ਤੇ ਭਾਂਡੇ ਦੇ ਵਿੱਚ ਦੋ ਤਿੰਨ ਜਣਿਆਂ ਦੀ ਸਬਜ਼ੀ ਬਹੁਤ ਵਧੀਆ ਬਣ ਜਾਂਦੀ ਆ, ਹੈਵੀ ਨੇ ਪੂਰੇ ਵੀ ਮਿਲ ਜਾਂਦੇ ਨੇ, ਬਟ ਅਸੀਂ ਇੱਕ ਦੋ ਤੇ ਗਏ ਸਾਨੂੰ ਪਸੰਦ ਨਹੀਂ ਆਏ ਹੈਗੇ ਇੰਨੇ ਜ਼ਿਆਦਾ, ਬਟ ਇਹ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਨੇ, ਭਾਰੇ ਨੇ ਪੂਰੇ। ਮੰਮੀ ਵੀ ਇਹ ਬਹੁਤ ਬਣਾਉਣਾ ਪਸੰਦ ਕਰਦੀ ਸੀ, ਇਹਦੀ ਫੇਵਰਟ ਪ੍ਰਾਂਤ ਸਾਡੇ ਕੋਲ ਹੁਣ ਇਹ ਭਾਂਡੇ ਹੋ ਗਏ ਵਧੀਆ ਬਣਵਾ ਬਣਾਉਣ ਵਾਸਤੇ, ਤੇ ਆਹ ਤਾਂ ਮੈਨੂੰ ਮੰਨੇ ਕੱਪੜੇ ਹੋਏ ਆ, ਤਾਂ ਕੱਪੜੇ ਮੰਨੇ ਦੇ ਲੱਗਦੇ ਮੈਨੂੰ ਹਨਾ ਸਾਰੇ। ਹਾਂਜੀ ਮੈਨੂੰ ਲੱਗਦਾ ਬਾਕੀ ਕੱਪੜੇ ਵੀਰ ਜੀ ਦੇ ਨੇ, ਕਿਉਂਕਿ ਆਹ ਥੋੜਾ ਜਿਹਾ ਸਮਾਨ ਰਹਿੰਦਾ ਮੇਰੇ ਮੰਨੇ ਦਾ ਹੀ, ਮੇਰੀ ਦਸਤਾਰ ਆ ਇਹ। ਅੱਛਾ ਇਹਨੂੰ ਲੱਗ ਗਿਆ ਉਹ ਸਭ ਭਾਂਡਿਆਂ ਦਾ, ਆਹ ਖੋ ਪਜਾਮੀ ਸੂਟ ਮੇਰਾ, ਇਹ ਤੁਹਾਡੇ ਕੱਪੜੇ ਸੀ। ਓ ਮੈਂ ਭੁੱਲ ਗਈ, ਮੈਨੂੰ ਤਾਂ ਜਮਾ ਹੀ ਯਾਦ ਨਹੀਂ ਸੀਗੇ, ਡੈਡੀ ਜੀ ਬਣਵਾ ਕੇ ਲੈ ਕੇ ਆਏ ਨੇ ਭਾਂਡੇ ਸੁਕਾਉਣ ਦੇ ਕੰਮ ਆ ਜਾਣਗੇ, ਤਿੰਨ ਤੌਲੀਏ ਨੇ ਛੋਟੇ ਆ ਪਨੀਰ ਵਾਲਾ ਕੱਪੜਾ ਪਨੀਰ ਪਨੂਰ ਬਣਾਉਣ ਲਈ, ਬਾਕੀ ਬਸ ਮੈਨਾਂ ਦਾ ਵੀਰ ਜੀ ਦੇ ਕੱਪੜੇ ਰਹਿ ਗਏ ਸਾਰੇ, ਇੰਨਾ ਕੀ ਸਮਾਨ ਸੀਗਾ। ਸਮਾਨ ਚ ਖੁਸ਼ੀ ਜੀ ਹੁੰਦੀ ਆ, ਕਈ ਵਾਰ ਲੋੜ ਨੀ ਚਲੋ ਆਪਣਾ ਦਾ ਲੱਗ ਗਿਆ ਬੀ ਆਪਾਂ ਨੇ ਚਲੋ ਆ ਰਹੇ ਸੀ ਬੰਦੇ ਤਾਂ ਕਰਕੇ ਆਇਆ ਸਮਾਨ, ਨਹੀਂ ਤਾਂ ਫਿਰ ਕਿਸੇ ਹੋਰ ਨੇ ਇੰਡੀਆ ਤੋਂ ਆਣਾ ਹੋਇਆ ਤਾਂ ਜੇ ਕਿਸੇ ਕੋਲ ਸਪੇਸ ਹੋਈ ਮੈਨੂੰ ਕੰਬਲ ਦੇ ਕਵਰ ਲਿਆ ਦਿਓ, ਤੁਸੀਂ ਸਾਨੂੰ ਦੱਸਦੇ ਹੋ ਹਾਂ ਜੇ ਨੇੜੇ ਤੋਂ, ਜੇ ਕੋਈ ਨੇੜੇ ਆਈ ਨਹੀਂ ਹੈ ਕੋਈ ਜ਼ਰੂਰੀ ਹੈ ਆ ਵੀ ਜੇ ਹਾਂ, ਕਿਉਂਕਿ ਕਈ ਵਾਰ ਕੋਈ ਮੁੰਡਾ ਜਾਂਦਾ ਇੱਕ ਬੰਦਾ ਜਾਂਦਾ ਹਾਂ, ਜਿਵੇਂ ਕਿਸੇ ਕੋਲ ਸਪੇਸ ਹੁੰਦੀ ਹੈ ਕਿ ਹੁੰਦਾ ਹੈ, ਕਈ ਵੱਡੇ ਹੁੰਦੇ ਨੇ ਉਹ ਸਿਰਫ ਹੈਂਡ ਬੈਗ ਹੀ ਲੱਗੇ ਜਾਂਦੇ, ਥੋੜੇ ਕੈਰੀ ਕਰਦੇ ਨੇ, ਮੈਂ ਵੀ ਜਿਵੇਂ ਜਾਂਦਾ ਸੀ ਸਿੰਗਲ ਹੁੰਦਾ ਸੀ ਉਦੋਂ ਮੈਂ ਇੱਕ ਅਟੈਚੀ ਲੱਗੇ ਜਾਂਦਾ ਸੀ, ਇੱਕ ਅਟੈਚੀ ਮੋਸਟਲੀ ਡੇਢ ਅਟੈਚੀ ਮੇਰਾ ਦੂਜਿਆਂ ਦੇ ਸਮਾਨ ਦਾ ਆਉਂਦਾ ਸੀਗਾ, ਤੇ ਬਟ
ਹੁਣ ਨਹੀਂ ਹੁੰਦਾ ਹੈਗਾ ਹੁਣ ਆਪਣੇ ਸਮਾਨ ਇੰਨਾ ਹੋ ਜਾਂਦਾ ਆਪਣੇ ਭਰ ਜਾਂਦਾ ਵਾ ਸਮਾਨ ਦੇਖ ਕੇ ਵਧੀਆ ਫੀਲਿੰਗ ਹੀ ਹੋਈ ਭਾਜੀ ਕਰਾਂਗੇ ਮੁੱਕ ਤਾਂ ਛੇਤੀ ਹੀ ਜਾਣੀ ਆ ਬੜੀ ਦੇਰ ਕਰਨੀ ਨਹੀਂ ਹੈਗੀ ਆਪਣੇ ਮਨ ਨੂੰ ਜਿਵੇਂ ਕਹਿੰਦਾ ਕਿ ਦਿਲਾਸਾ ਦੇਣ ਵਾਲੀ ਹੋਈ ਹੈਗੀ ਤੁਹਾਨੂੰ ਅਹਿਸਾਸ ਨੀ ਹੋਣ ਦਿੱਤਾ ਘਰਦਿਆਂ ਨੇ ਕਿ ਤੁਸੀਂ ਵਿਆਹ ਨੀ ਦੇਖੇ ਹੈਗੇ ਹਾਂ ਵਿਆਹ ਵਾਲੀ ਚੀਜ਼ ਉਹਨਾਂ ਨੇ ਭੇਜਤੀ ਜਿੰਨੀ ਭੇਜਿਆ ਤਾਂ ਹੈਗਾ ਹੀ 23 ਕਿਲੋ ਸੀ ਨਾ ਹੁਣ ਕਿਉਂਕਿ 5 ਕਿਲੋ ਤਾਂ ਮੰਨੇ ਦਾ ਹੋ ਗਿਆ ਸੀਗਾ ਬਾਕੀ ਬੈਗ ਦਾ ਵਜ਼ਨ ਹੋ ਜਾਂਦਾ ਵਾ ਹੋਰ ਲੱਲੇ ਭੱਬੇ ਮਿਲਾ ਕੇ ਸਮਾਨ ਤਾਂ ਭਜਨ ਵਧੀ ਹਲਦੀ ਹੁੰਦੀ ਨਾਲੇ ਹੈਗੀ ਮਿੱਠਾ ਨੁਕਸਾਨਦਾਇਕ ਮੁੱਕ ਛੇਤੀ ਆਣਾ ਸ਼ੱਕਰ ਤੇ ਹਲਦੀ ਨੇ ਕਿੰਨੀ ਦੇਰ ਚੱਲਣਾ ਹਲਦੀ ਕਰਦੀ ਹੁੰਦੀ ਆ ਨਾ ਮੈਨੂੰ ਲੱਗਦਾ ਤਾਂ ਕਰਕੇ ਤਾਂ ਹੀ ਡੈਡੀ ਹਜੇ ਤਾਂ ਮਸਾਲਾ ਡੈਡੀ ਜੀ ਨੇ ਭੇਜਿਆ ਮੈਨੂੰ ਲੱਗਦਾ ਉਹ ਖਰਾਬ ਹੋ ਗਿਆ ਸੀਗਾ ਜਿਆਦਾ ਟਾਈਮ ਦਾ ਪਿਆ ਡੈਡੀ ਘਰੇ ਉਹ ਕਰਦੇ ਹੁੰਦੇ ਆ ਨਾ ਕਾਫੀ ਦੇਰ ਹੋ ਗਈ ਮੰਨੇ ਨੂੰ ਆਏ ਨੂੰ ਸਾਡੇ ਕੋਲ ਉਹਨਾਂ ਦੇ ਨਾਲ ਦੇ ਯਾਰ ਦੋਸਤ ਆ ਗਏ ਬਾਹਰ ਤੇ ਵਧੀਆ ਇਹ ਮਤਲਬ ਕਿ ਅਸੀਂ ਗੱਲਾਂ ਕਰਦੇ ਸੀਗੇ ਵੀ ਬੰਦਾ ਕੈਨੇਡਾ ਆਉਂਦਾ ਉਹ ਜ਼ਿਆਦਾ ਕੋਵਿਡ ਇਹ ਕੋਵਿਡ ਪੀਕ 'ਤੇ ਆਇਆ ਸੀਗਾ ਟਿਕਟ ਕੈਂਸਲ ਹੋ ਗਈ ਜੀ ਟਿਕਟ ਇੰਨੀ ਜ਼ਿਆਦਾ ਮਹਿੰਗੀ ਮਿਲੀ ਪਤਾ ਨਹੀਂ 2-3 ਦੇਸ਼ਾਂ 'ਚ ਇਹਦੀ ਸਟੇ ਉਰੇ ਆ ਕੇ ਕੁਆਰੰਟੀਨ ਉਹ ਟਾਈਮ ਉਹ ਗੱਲਾਂ ਕਰਦੇ ਸੀ ਉਹ ਕਿੰਨਾ ਔਖਾ ਟਾਈਮ ਸੀ ਨਾ ਜਿਹੜਾ ਈਵਨ ਪਹਿਲੀ ਵਾਰ ਆ ਬੱਚਾ ਆ ਰਿਹਾ ਵਾ ਇਸ ਸਮੈਸਟਰ ਇਹਦਾ ਇੱਕ ਇੰਡੀਆ ਦੇ ਵਿੱਚ ਹੋ ਗਿਆ ਸੀ ਫਿਰ ਇਹ ਵੀ ਡਰ ਲੱਗਦਾ ਸੀ ਵੀ ਕਿਤੇ ਇੰਡੀਆ 'ਚ ਪੜ੍ਹਾਈ ਹੋ ਗਈ ਨਾ ਬੁਲਾਉਣੀ ਨਾ ਮੁੜ ਕੇ ਬੰਦੇ ਦੇ ਮਨ 'ਚ ਡਰਦਾ ਸੀਗਾ ਪਤਾ ਨਾ ਵੀ ਸਾਡੇ ਗਵਾਂਢੀ ਆਉਣ ਜਾਣ ਜੀ ਰਹਿੰਦੇ ਇਹਨੂੰ ਪਤਾ ਵੀ ਗਵਾਂਢੀ ਦਾ ਕਿਹੜਾ ਭੇਜਣਾ ਮੰਗਾਉਣਾ ਤੇ ਹੋਰ ਚੀਜ਼ ਸੀਗੀ ਜੀ ਉਹ ਮੈਨੂੰ ਲੱਗਦਾ ਸ਼ਾਇਦ ਮਨੀ ਕੋਲ ਹੀ ਆ ਤੇ ਉਹ ਆਈ ਨਹੀਂ ਹੈਗੀ ਬਾਕੀ ਕੱਪੜੇ ਦੇ ਹੋਏ ਹੋਣੇ ਤੇ ਯਾਰ ਦੋਸਤ ਵੀ ਆ ਗਏ ਹੋਣੇ ਆ ਤੇ ਵਧੀਆ ਮਤਲਬ ਕਿ ਇਹਦਾ ਚੱਲ ਰਿਹਾ ਜੋਬ ਜੂਬ ਸਾਰਾ ਕੁਛ ਠੀਕ ਚੱਲ ਰਿਹਾ ਖੁਸ਼ ਆ ਮਤਲਬ ਕਿ ਕੈਨੇਡਾ ਜਿਵੇਂ ਅੱਜ ਕੱਲ੍ਹ ਜਿਹੜੀ ਲਹਿਰ ਚੱਲੀ ਹੋਈ ਆ ਵੀ ਬੰਦੇ ਵਾਪਸ ਜਾ ਰਹੇ ਨੇ ਇਹ ਖੁਸ਼ ਹੋ ਰਹੇ ਹਾਂ ਇੰਡੀਆ ਨੂੰ ਬੰਦਾ ਮਿਸ ਤਾਂ ਕਰਦਾ ਓਬਵੀਅਸ ਹੀ ਗੱਲ ਆ ਵੀ ਇੰਡੀਆ ਦੇ ਨਹੀਂ ਜਾ ਰਹੇ ਹਾਂ ਸੱਚੇ ਕਹਿੰਦੇ ਨਾ ਦੇ ਤੁਹਾਡੀ ਕੰਪਨੀ ਦੇ ਬਹੁਤ ਡਿਮੈਂਡ ਕਰਦੇ ਨੇ ਹੁਣ ਜਿੰਨੀ ਦੇਰ ਰਿਹਾ ਇਹਨੇ 8-9 ਜਾਣੇ ਰਹਿੰਦੇ ਨੇ ਇਹਨੇ ਨਾਲ ਦੇ ਬੰਦਿਆਂ ਦੀਆਂ ਸਿਫਤਾਂ ਹੀ ਕੀਤੀਆਂ ਨੇ ਕਿਸੇ ਦਾ ਐਂ ਨਹੀਂ ਕਿਹਾ ਵੀ ਯਾਰ ਮੇਰੇ ਨਾਲ ਦਾ ਬੰਦਾ ਮਾੜਾ ਜਿਹਾ ਆਏ ਆ ਜੇ ਤੁਸੀਂ ਵਧੀਆ ਬੰਦੇ ਨਾਲ ਰਹਿੰਦੇ ਹੋ ਆਪ ਵੀ ਵਧੀਆ ਬੰਦੇ ਬਣ ਕੇ ਰਹਿੰਦੇ ਹੋ ਰਲ ਮਿਲ ਕੇ ਫਿਰ ਤੁਹਾਡਾ ਇੱਥੇ ਜੀ ਲੱਗਦਾ ਤੁਸੀਂ ਆਪ ਅਲੱਗ ਰਹਿਣਾ ਬਾਕੀਆਂ ਨਾਲ ਨਹੀਂ ਬੋਲਣਾ ਫਿਰ ਬਾਕੀ ਵੀ ਤੁਹਾਡੇ ਨਾਲ ਉੱਦਾਂ ਦੇ ਬਿਹੇਵ ਕਰਦੇ ਨੇ ਹੁਣ ਇਹਦੇ ਕਿੰਨੀ ਵਾਰ ਗੱਲ ਹੋ ਗਈ ਇਹਨੇ ਕਿਹਾ ਵੀ ਸਾਨੂੰ ਮੇਰੇ ਨਾਲ ਦੇ ਸਾਰੇ ਬਹੁਤ ਜ਼ਿਆਦਾ ਵਧੀਆ ਨੇ ਵੀ ਮੇਰਾ ਘਰੇ ਵੀ ਨਹੀਂ ਮੈਂ ਕਾਲ ਕਰਦਾ ਹੈਗਾ ਮੇਰਾ ਇੰਨਾ ਜੀ ਲੱਗਿਆ ਰਹਿੰਦਾ ਉਹਨਾਂ ਨਾਲ ਸੋ ਇੱਦਾਂ ਦੀ ਗੱਲ ਆ ਹੁਣ ਆਪਣੇ ਘਰਦਿਆਂ ਨੂੰ ਪਤਾ ਲੱਗ ਜੂਗਾ ਵੀ ਹਾਂ ਮੁੰਡਾ ਕੋਈ ਗਲਤ ਕੰਮ ਨਹੀਂ ਕਰਦਾ ਸੱਚੀ ਤਾਂ ਹੀ ਫੋਨ ਨਹੀਂ ਕਰਦਾ ਹੈਗਾ ਕਿਉਂਕਿ ਮੈਂ ਇਕੱਲਾ ਉਹਨਾਂ ਉਦੋਂ ਮੈਂ ਕਰ ਲੈਂਦਾ ਜੇ ਉਹਨਾਂ ਨੂੰ ਯਾਰ ਦੋਸਤ ਨੇ ਨਾਲ ਵਧੀਆ ਜੀ ਲੱਗੇ ਤਾਂ ਫਿਰ ਬੰਦਾ ਨਹੀਂ ਕਰਦਾ ਹੈਗਾ ਇੰਜੋਏ ਵੀ ਕਰਨਾ ਚਾਹੋ ਥੋੜ੍ਹਾ ਜਿਹਾ ਵੀਕਐਂਡ 'ਤੇ ਬੰਦੇ ਨੇ ਠੀਕ ਆ ਕੱਪੜੇ ਚੈੱਕ ਕਰ ਲਈਆਂ ਆਪਣੇ ਸਾਰੇ ਚੱਕਰ ਨਹੀਂ ਚਲੋ ਚੱਲ ਠੀਕ ਹੈ ਓਕੇ ਓਕੇ ਵਧੀਆ ਬੈਸਟ ਆਫ ਲੱਕ ਤੇ ਥੈਂਕ ਯੂ